एवन पंजाबी टीवी देख रहे सारे दर्शकों स्वागत है। मैं हरप्रीत सूडी तुहानूं जिवें दोस्तों अजकल पता है कि सारे जिहड़े पिंडां दीआं पंचायतां ने उत्थे हुण नशे दे खिलाफ वड्डियां वड्डियां कमेटियां बनाईआं गईआं ने अते नशा जागरूकता रैलियां कढ़ी जा रहे ने। ते ताज़ा जिहड़ा मामला सामने आया है वह आया है खन्ना तों। तुहानूं दस दिंदे हां कि काफ़ी सारे नौजवानों ने इकट्ठे हो के नशा रोकू जागरूकता रैली कढ़ी गई। ते इह रैली खन्ने तों जदों समराला दे वल जा रही सी तां कुछ नौजवान गड्डी ते आंदे ने अते उहनां दे वल्लों उहनां नौजवानां ते तेज़ तर हथियार हमला करने की कोशिश की गई। गनीमत यह रही कि जिन्हें नौजवानों पे हमला किया गया उन्होंने विचों किसी दे कोई सट तक नहीं लगी, पर जेड़े पीड़ित नौजवान ने जो रैली कर रहे थे कुछ गलत नहीं कर रहे थे। लोगों नू नवे नौजवान जो नशा करते हैं उन्होंने जागरूक कर रहे थे भी नशा छोड़ो असी तुहाडी हर संभव मदद अपने वालों करांगे। ते दोस्तों मैं तुहानूं दसदा भी इस तो बाद जिहड़ी घटना उत्थे वापरी है उस तो बाद नौजवानों विच गुस्सा पाया गया, उन्हां दे परिवारक मैंबरां वालों गुस्सा पाया गया। पहला तुसीं सुनो जिहड़े पीड़ित नौजवान ने जो ये रैली नू संबोधित कर रहे सी कढ़ रहे सी उन्हां दा की कहना है। मेरा नाम अजय है जी, मैं समराले ITI दा रहण वाला हाँ ते एक समाज सेवी ते काम कर रहा हाँ। क्यों मैं पंजाब दे विच जो नशियां दा छेवां दरिया चलता देख के मैं खुद इस लाइन दे विचों लंघिया होया इंसान हाँ। मैनू दुख आ सारे अज नौजवानी साडी अज दे जिहड़े जवाक नौजवान ने वह नशियां नाल मर रहे ने। रोज़ देखते हाँ कि किन्ने ओवरडोज हो के नौजवान मर रहे ने। मैं उन्हां नू देखते हुए मैं एक पिंड दे विचों अपने समराला ITI दे विचों एक श्री माछूवाड़ा साहब तक एक छोटी जी नशियां खिलाफ रैली कटी सी। रैली दे विच पिंड बजुर्ग सारे अपने मातावां भैणां सारे साथ लैके असी माछूवाड़ा साहब जा रहे सी। उस तो बाद माछूवाड़ा साहब असी मत्था टेक के गुरद्वारा साहब तो असी समराले वापस आ रहे सी। उस तो बाद कुछ गलत आंसर जो पांच क जने सीगे तेजधार हथियार सीगे उन्हां कोल तो गड्डी दे विच उन्हां दे वैपन ते उन्होंने सानू डराया धमकाया। उन्होंने कहा थोड़ी रैली दी ऐसी दी तैसी थोड़े नाल साडा ऐ आ थोनू पता नहीं तुसी रचिया खराब रैली कढ़दे हो ऐ करदे हो। उन्होंने साडे नाल बदतमीजियां करियां मेरा गुलामा फड़िया मेरे धक्के मार थप्पड़ मारे एक मेरे नाल दा मुंडा एक होर आ इहदे थप्पड़ मारे मुंडे दे। उस तो बाद उन्हां दी गड्डी जो समराले इन्हां दी लै के आए गड्डी उस तो बाद उत्थों धीरा MC जो खन्ना रोड ते रहण वाला आ आम आदमी पार्टी च ਉਹ ਮੁੰਡੇ ਨੂੰ ਜਿਹਨੇ ਖਿਲਾਫ ਅਸੀਂ ਰਿਪੋਰਟ ਲਿਖਾਈ ਸੀ ਉਹਨੂੰ ਸ਼ਰਿਆਮ ਇੱਥੋਂ ਥਾਣੇ ਦੇ ਮੂਹਰੋਂ ਭਜਾ ਕੇ ਲੈ ਕੇ ਗਿਆ। ਅਸੀਂ ਰੋਕਣ ਦੀ ਕੋਸ਼ਿਸ਼ ਕਰੀ ਪਰ ਉਹਨੇ ਇੱਕ ਨਹੀਂ ਮੰਨੀ ਕਿਸੇ ਦੀ ਉਹ ਭਜਾ ਕੇ ਲੈ ਗਿਆ। ਅਸੀਂ ਸਭ ਨੂੰ ਇਹੀ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਹੁਣ ਜੰਗ ਜਾਰੀ ਕਰ ਦਿੱਤੀ ਆ ਠੀਕ ਆ ਤੁਸੀਂ ਸਾਡਾ ਸਾਥ ਦਿਓ ਅਸੀਂ ਨਸ਼ਿਆਂ ਦਾ ਖਾਤਮਾ ਕਰਕੇ ਹਟਾਂਗੇ। ਜੋ ਪੰਜਾਬੀਆਂ ਦੀ ਕੌਮ ਆ ਜਦ ਇੰਨੇ ਇੰਨੇ ਕੰਮ ਕਰ ਸਕਦੀ ਆ ਪੰਜਾਬ ਦੀ ਕੌਮ ਆ ਜਦੋਂ ਐਡੀ ਦਿੱਲੀ ਜਿੱਤ ਸਕਦੀ ਆ ਐਡੇ ਐਡੇ ਅਬਦਾਲੀਆਂ ਨੂੰ ਮੋੜ ਸਕਦੀ ਆ ਤਾਂ ਇੱਕ ਨਸ਼ਾ ਖਤਮ ਨਹੀਂ ਕਰ ਸਕਦੀ। ਤੁਸੀਂ ਅੱਜ ਹੁਣ ਇੱਥੇ ਇਕੱਠੇ ਹੋਏ ਹੋ ਕਿੰਨੀ ਦੇਰ ਪਹਿਲਾਂ ਦੀ ਘਟਨਾ ਹੈ ਇਹ ਲੈ ਗਏ ਨੇ ਉਹਨੂੰ ਫੜ ਲਿਆ ਗਿਆ? ਨਹੀਂ ਜੀ ਉਹਨਾਂ ਨੂੰ ਫੜਿਆ ਨਹੀਂ ਗਿਆ ਉਹਨਾਂ ਨੂੰ ਕਿਸੇ ਨੂੰ ਨਹੀਂ ਫੜਿਆ ਗਿਆ। ਇੱਕ ਮੁੰਡੇ ਨੂੰ ਜੋ MC ਵੀ ਭਜਾ ਕੇ ਲੈ ਚੁੱਕਾ ਆ ਕਿਸੇ ਨੂੰ ਨਹੀਂ ਫੜਿਆ ਗਿਆ। ਇੱਕ ਘੰਟਾ ਹੋ ਗਿਆ ਆ ਗੱਡੀ ਅੰਦਰ ਖੜੀ ਆ ਕਿਸੇ ਨੇ ਨਹੀਂ ਖੜਿਆ। ਅਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰੀ ਆ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਬੁਲਾਇਆ ਠੀਕ ਆ। ਸਾਨੂੰ ਉੱਥੇ ਆ ਕੇ ਪਰਮਜੀਤ ਢਿੱਲੋਂ ਜੀ ਸਾਡਾ ਬਹੁਤ ਸਾਥ ਦਿੰਦੇ ਨੇ ਉਹਨਾਂ ਨੇ ਸਾਨੂੰ ਨਾਲ ਲੈ ਕੇ ਉੱਥੋਂ ਰੈਲੀ ਸ਼ੁਰੂ ਕਰਾਈ ਉਹਨਾਂ ਨੇ ਹੁਣ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਨੂੰ ਉਹਨਾਂ ਨੇ ਰੈਲੀ ਦੇ ਝੰਡੀ ਆਪਣੇ SHO ਸਾਹਿਬ ਨੇ ਹਰੀ ਝੰਡੀ ਸਾਨੂੰ ਦੇ ਕੇ ਇੱਥੋਂ ਭੇਜਿਆ। ਅਸੀਂ ਇਹਨਾਂ ਦੇ ਨਿਰਦੇਸ਼ਾਂ ਅਨੁਸਾਰ ਹੀ ਅਸੀਂ ਰੈਲੀ ਕੱਢ ਰਹੇ ਸੀਗੇ ਸਾਰੇ ਕੋਈ ਪੋਲਿਟਿਕਸ ਦੀ ਵਿੱਚ ਇਹਦੇ ਵਿੱਚ ਇੱਕ ਪਿਆਰ ਸੀਗਾ। ਕੀ ਲੱਗਦਾ ਕੌਣ ਨੇ ਉਹ ਜਿਹੜੇ ਤੁਹਾਨੂੰ ਰੋਕ ਰਹੇ ਸੀਗੇ? ਤੁਸੀਂ ਵਾਈਪਨ ਵਗੈਰਾ ਦੇਖੇ ਨੇ ਉਹਨਾਂ ਕੋਲ ਹਥਿਆਰ? ਹਾਂਜੀ ਹਾਂਜੀ ਸਾਨੂੰ ਇਹ ਲੱਗਦਾ ਆ ਕਿ ਇਹ ਕੋਈ ਨਸ਼ੇ ਦੇ ਡਰੱਗ ਡੀਲਰ ਕੋਈ ਵੱਡੇ ਡਰੱਗ ਡੀਲਰ ਨੇ ਜਿਨ੍ਹਾਂ ਨੂੰ ਇਹ ਲੱਗਦਾ ਆ ਕਿ ਸਮਰਾਲੇ ਦੇ ਵਿੱਚ ਹੁਣ ਇਹ ਖਾਤਮਾ ਕਰਨਾ ਚਾਹੁੰਦੇ ਨੇ। ਜੋ ਉਹਨਾਂ ਨੂੰ ਲੱਗਦਾ ਆ ਉਹਨਾਂ ਨੂੰ ਮੇਰੇ ਤੋਂ ਡਰ ਇਹ ਲੱਗਦਾ ਕਿ ਕਿਸੇ ਟਾਈਮ ਇਹ ਮੁੰਡਾ ਆਪ ਨਸ਼ੇ ਕਰਦਾ ਹੁੰਦਾ ਸੀ ਕਿਸੇ ਟਾਈਮ ਇਹ ਆਪ ਇੱਦਾਂ ਦੇ ਕੰਮਾਂ 'ਚ ਨਿਕਲਿਆ ਹੋਇਆ ਸੀ ਕਿ ਜਦੋਂ ਇਹ ਮੁੰਡੇ ਨੇ ਨਸ਼ਾ ਛੱਡਤਾ ਤੇ ਇਹ ਸਾਰਿਆਂ ਦੇ ਕੱਚੇ ਚਿੱਠੇ ਬੋਲ ਦੂਗਾ। ਮੇਰੇ ਕੋਲ 17-18 ਬੰਦਿਆਂ ਦੀ ਲਿਸਟ ਆ ਜਿਹੜੇ ਅੱਜ ਵੀ ਨਸ਼ਾ ਵੇਚ ਰਹੇ ਨੇ। ਤੁਸੀਂ ਵੀ ਪਹਿਲਾਂ ਨਸ਼ਾ ਕਰਦੇ? ਮੈਂ ਬਹੁਤ ਨਸ਼ਾ ਕਰਦਾ ਸੀ। ਮੈਂ ਇੱਥੋਂ ਤੱਕ ਮੇਰੇ ਜਿੰਨਾ ਨਸ਼ਾ ਕਿਸੇ ਨੇ ਨਹੀਂ ਕਰਿਆ। ਮੈਂ ਆਪ ਇੱਕ ਨਸ਼ੇ ਦੇ ਵਿੱਚ ਰਿਹਾ ਜੀ। ਅੱਜ ਪਰਮਾਤਮਾ ਦੀ ਕਿਰਪਾ ਨਾਲ ਮੈਂ ਨਸ਼ਾ ਛੱਡ ਕੇ ਔਰ ਸਾਰਿਆਂ ਨੂੰ ਮੈਂ ਇੱਕ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ? ਲੋਕਲ ਸਪਲਾਈ ਹੁੰਦਾ ਸੀ? ਇਹ ਲੋਕਲ ਸਪਲਾਈ ਹੁੰਦਾ ਸੀਗਾ ਜੀ।
लोकल थां थां चिट्टा बिकदा सी जी। मैनू हुण भी पता आ, हुण भी बिक रहा, हुण कोई बंद नहीं होया, हुण कोई नहीं बंद होया। सानू पता किसे टाइम ये मेरे नाल ही नशा बेचते करते सी। सो दोस्तों तुसीं वी सुनिया कि किस तरह नौजवान ने अपना दर्द बयान किया। उन्होंने कहा कि असीं कोई गलत नहीं कर रहे थे, अस तां मोटरसाइकिल तो खन्ने तो समराले रोड तक जो ये रैली कढ़ रहे थे, यानी कि लोगों नूं ते नौजवानों नूं जागरूक कर रहे थे नशा छड्डन दे लई। तां कुछ अणछाते उत्थे नौजवान आंदे ने गड्डी दे सवार होके, उन्होंने वालों इन्हों गाला कड़ी गई। इन्ना ही नहीं, इन्हों धमकियां दिखाई गई, जानों मारन दिया हमला भी किया गया, पर बचाव रहा कि किसी का कोई जानी वाली नुकसान नहीं होया। उस तो बाद पुलिस नूं शिकायत दी गई, पुलिस वालों जो दस्या गया है कि उन्होंने वालों पांच नौजवान के खिलाफ पर्चा दर्ज किया है। तुम सुनो इस मौके पुलिस अधिकारी का की कहना है। कल ना एक नशे के खिलाफ एक मोटरसाइकिल रैली कढ़ी थी, जी आईटी तो चल के माछीवाड़े गई थी, माछीवाड़े तो वापस आई थी। जब वापस वो समराला चौंक च पहुंचे तो एक कार से पांच मुंडे सवार थे, तो उन्होंने घेरिया, उन्होंने घेर के उन्होंने कुटमार करने की कोशिश की, जिसके संबंध में सानू अजय कुमार पुत्र जोगिंदर सिंह बासी ITI समराला वालों एक दरखास्त मिली सी। दरखास्त असी पड़ताल करके मुकदमा नंबर 185/7/9/23 अंडर सैक्शन 323, 341, 506, 148, 149 पांच बंदों के खिलाफ दर्ज किया है, जिन्हां दे विच सुनील कुमार बची, बब्बू बासी मासीवाड़ा, पांडे एक मासीवाड़े का, संदीप एक राजेवाल पिंड का, एक कशिश तवाड़ी है। पांच बंदों के खिलाफ मुकदमा दर्ज करता, तो यदि तफतीश की जा रही है, जल्दी फड़े जाएंगे। नहीं हजे तक ये सारे भजे हुए ने, गिरफ्तारी नहीं की। कारण पता लगे की कारण से लड़ाई लड़ी? कारण तो हुण ये नशे के खिलाफ रैली कढ़ रहे सी, कारण तो एक स्पष्ट नज़र आ रहा है भी उन्होंने इस गल की तकलीफ सी भी नशे के खिलाफ ये क्यों यहोजा काम कर रहे हैं। ਇਹ ਵਪਾਰੀ ਵਪੂਰੀ ਨੇ ਜੀ, ਨਸ਼ੇ ਵੇਚਦੇ ਨੇ, ਕੁਛ ਪਤਾ ਲੱਗੇ ਇਹਨਾਂ ਬਾਰੇ? ਤਾਂ ਜਦੋਂ ਫੜੇ ਗਏ ਫਿਰ ਪਤਾ ਲੱਗੂਗਾ ਵੀ ਕੀ ਇਹਨਾਂ ਦੀ ਬੈਕਗ੍ਰਾਉਂਡ ਕੀ ਆ। ਕੋਈ ਗੱਡੀ ਅਰੈਸਟ ਕੇ ਇਹਨਾਂ ਦੀ ਫੜੀ? ਹਾਂ ਗੱਡੀ ਕੱਲ੍ਹ ਫੜ ਲਈ ਸੀ ਮੌਕੇ 'ਤੇ, ਬੰਦੇ ਭੱਜੇ ਹੋਏ। ਕੁਛ ਉਹਦੀ ਤਲਾਸ਼ੀ 'ਚ ਕੁਛ ਮਿਲਿਆ? ਤਲਾਸ਼ੀ ਕਰ ਲਈ ਜੀ, ਕੁਛ ਨਹੀਂ। ਉਹਨਾਂ ਦੇ ਕੋਈ ਪਹਿਲਾਂ ਮੁਕੱਦਮਾ ਦਰਜ ਹੈਗਾ? ਇਹ ਬਾਅਦ 'ਚ ਪਤਾ ਲੱਗੂ, ਹਾਲੇ ਫਿਲਹਾਲ ਨਹੀਂ ਮੈਨੂੰ। सो दोस्तों जिवें कि तुसीं सुनिया ते देखिया कि पुलिस अधिकारी का कहना है कि हमला होया सी मंदे आ, जिहड़े ओह अणछाते नौजवान ने उन्हां विच्चों पंज दे उपर परचा दर्ज कर दिता गया। पर दोस्तों उत्थे ही पुलिस दे इस भरोसे तो बाद जिहड़े परिवारिक मैंबर ने ओह नौजवान जिहड़े रैली कढ रहे सी, ओह थोड़ा किते ना किते पुलिस तों खुश नहीं दिखाई दित्ते। तुहानूं ओह वी सुणाउंदे आ खुश क्यों नहीं दिखाई दित्ते। पहलां तुसीं खुद सुणी लो कि ओह नौजवान दी मां ने की कहा। चरण कौर मेरा नाम है जी, ITI दे असीं रहण वाले महल्ले दे। ITI तों कढ़ी सी जी रैली साडे बच्चिआं ने, ਵਧੀਆ ਕੰਮ ਕਰ ਰਹੇ ਨੇ, ਜਿਹੜਾ ਕਰ ਰਹੇ ਨੇ ਨਸ਼ਾ ਛੱਡਿਆ, ਨਸ਼ਾ ਕੋਈ ਨਹੀਂ ਕਰਦਾ, ਬੱਚੇ ਸਾਰੇ ਸਾਫ਼ ਸੁਥਰੇ ਸੀ ਜੀ। ਇਹਨਾਂ ਨੇ ਜੀ ਰੈਲੀ ਕੱਢੀ ਆ, ਪੁਲਿਸ ਵਾਲੇ ਨਾਲ ਸੀਗੇ, ਪਰਮਜੀਤ ਢਿੱਲੋਂ ਸਾਡੇ ਨਾਲ ਸੀਗਾ, ਸਾਡੇ ਨਾਲ ਸਾਡੇ ਬੱਚੇ ਸਾਰੇ ਜਾ ਰਹੇ ਸੀ, ਇੱਥੋਂ ਜਾ ਰਹੇ ਸੀ ਮਾਛੂਆੜੇ ਸਾਹਿਬ ਜਾ ਰਹੇ ਸੀ ਜੀ। ਉੱਥੋਂ ਜਦੋਂ ਵਾਪਸੀ ਆਏ ਨੇ, ਵਾਪਸੀ ਆ ਕੇ ਆਹ ਮੁੰਡਿਆਂ ਨੇ ਸਾਡੇ ਬੱਚਿਆਂ ਦੇ ਮੂਹਰੇ ਗੱਡੀਆਂ ਲਾ ਲਈਆਂ ਜੀ। ਇਹਨਾਂ ਨੇ ਬੱਚਿਆਂ ਦੇ ਮੂਹਰੇ ਗੱਡੀਆਂ ਲਾ ਕੇ ਧੱਕਾ ਧੁੱਕਾ ਮਾਰਿਆ ਜੀ। ਇਹਨਾਂ ਨੇ ਹਥਿਆਰਾਂ ਦਾ ਡਰਾਵਾ ਦਿੱਤਾ, ਤੁਹਾਨੂੰ ਮਾਰ ਦਾਂਗੇ, ਤੁਸੀਂ ਇਹ ਕੰਮ 'ਚ ਪੈ ਗਏ ਜੀ। ਇੱਦਾਂ ਕਰਕੇ ਭਾਈ ਇਹਨਾਂ ਨੇ ਨਾ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਕਿਹਾ ਵੀ ਨਾ ਕਰੋ ਇਹੋ ਜਿਹਾ ਕੰਮ। ਇਹ ਇੱਥੇ ਚੌਂਕ 'ਚ ਆ ਗਏ ਜੀ, ਚੌਂਕ 'ਚ ਆ ਕੇ ਇਹਨਾਂ ਨੂੰ ਫਿਰ ਵੱਧ ਇਹਨਾਂ ਨੇ ਜੀ ਰੌਲਾ ਪਾਇਆ ਮੁੰਡਿਆਂ ਨਾਲ, ਹੱਥੋਂ ਪਾਈ ਕੀਤੀ, ਬਹੁਤ ਮੁੰਡਿਆਂ ਨੇ ਮਤਲਬ ਆਪੋ 'ਚ ਕੀਤੀ ਲੜਾਈ ਲੜੋਈ। ਇਹ ਉੱਥੋਂ ਭਾਈ ਥਾਣੇ 'ਚ ਆ ਗਏ, ਥਾਣੇ 'ਚ ਆ ਕੇ ਇਹਨਾਂ ਨੇ ਦੱਸਿਆ ਵੀ ਇੱਦਾਂ ਦਾ ਸਾਡੇ ਨਾਲ ਕੰਮ ਹੋਇਆ। ਉਹ ਮੁੰਡਾ ਵੀ ਥਾਣੇ 'ਚ ਲੈ ਆਉਂਦਾ ਜੀ, ਜਿਹਨੇ ਮੁੰਡਿਆਂ ਨੇ ਕੰਮ ਕੀਤਾ। ਜਦੋਂ ਥਾਣੇ 'ਚ ਲਿਆਂਦਾ, ਜਿਹੜਾ ਜੀ MC ਆ ਇਹਨਾਂ ਦਾ, ਧੀਰਾ ਰਾਮ MC, ਉਹਨਾਂ ਨੇ ਜੀ ਉਹ ਮੁੰਡੇ ਨੂੰ ਲੈ ਗਿਆ ਇੱਥੋਂ ਭਜਾ ਕੇ, ਠੀਕ ਹੈ ਨਾ। ਉਹਦਾ ਮਤਲਬ ਨਹੀਂ ਸਹੀ ਲੈ ਕੇ ਜਾਣਾ, ਠੀਕ ਹੈ ਨਾ। ਉਹਦੇ 'ਤੇ ਕਾਰੋਬਾਰੀ ਜਿਹੜੀ ਹੁੰਦੀ ਆ ਉਹ ਕਰੋ ਜੀ, ਠੀਕ ਹੈ ਨਾ ਜੀ। ਥਾਣੇ ਆਇਓ, ਕੀ ਨਿਕਲਿਆ ਸਿੱਟੇ ਇੱਥੇ? ਇੱਥੇ ਜੀ ਹਜੇ ਅਸੀਂ ਖੜੇ ਹਾਂ, ਉਹ ਮੁੰਡਾ ਭੱਜ ਗਿਆ ਜੀ, ਹਜੇ ਕੋਈ ਗੱਲਬਾਤ ਨਹੀਂ ਕਰ ਰਿਹਾ, ਹਜੇ ਸਾਡੀ ਕੋਈ ਵੀ ਗੱਲਬਾਤ ਨਹੀਂ ਸੁਣ ਰਿਹਾ। ਵੀ ਹੁਣ ਕਹਿੰਦੇ ਵੀ ਸੁਣਾਈ ਕਰੋ, ਸਾਡੀ ਸੁਣਵਾਈ ਕਰੋ ਵੀ ਸਾਡੇ ਬੱਚੇ ਨੇ, ਜੇ ਹੁਣ ਸੁਧਰੇ ਨੇ ਤਾਂ ਹੁਣ ਇਹਨਾਂ ਦੇ ਸਾਥ ਦਿਓ। ਉਹ ਬੰਦੇ ਆਪ ਨਸ਼ਾ ਵੇਚਦੇ ਨੇ, ਠੀਕ ਹੈ ਨਾ। ਉਹਨਾਂ ਨੇ ਇਹ ਕੰਮ ਕੀਤਾ ਜੀ ਸਾਡੇ ਬੱਚਿਆਂ ਨਾਲ। ਸੋ ਦੋਸਤੋ ਤੁਸੀਂ ਸਾਰਾ ਵੀਡੀਓ ਦੇਖਿਆ ਤੇ ਸੁਣਿਆ, ਜਿੱਥੇ ਇੱਕ ਪਾਸੇ ਹਮਲਾ ਹੋਇਆ ਤੇ ਪੁਲਿਸ ਵਾਲੇ ਕਹਿ ਰਹੇ ਕਿ ਅਸੀਂ ਪੰਜ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਤੇ ਜੋ ਅਗਲੇਰੀ ਕਾਰਵਾਈ ਉਹ ਕਰਾਂਗੇ ਤੇ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦੇ ਉੱਪਰ ਸਖ਼ਤ ਤੋਂ ਸਖ਼ਤ ਕਾਰਵਾਈ ਕੀਤੀ ਜਾਵੇਗੀ। ਪਰ ਜੇਕਰ ਗੱਲ ਕੀਤੀ ਜਾਵੇ ਉਸ ਪੀੜਤ ਨੌਜਵਾਨ ਦੀ ਮਾਂ ਵੀ, ਜੋ ਕਿ ਸਾਫ਼ ਤੌਰ ਤੇ ਕਿਤੇ ਨਾ ਕਿਤੇ ਕਹਿ ਰਹੀ ਹੈ ਵੀ ਸਾਡੇ ਜਿਹੜੇ ਬੱਚੇ ਹੈ ਉਹ ਤਾਂ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਦੇ ਲਈ ਉਹਨਾਂ ਨੇ ਜਾਗਰੂਕਤਾ ਰੈਲੀ ਕੱਢੀ ਸੀ, ਜੋ ਕਿ ਸਰਕਾਰ ਵੀ ਕਹਿੰਦੀ ਹੈ ਵੀ ਅਜਿਹੀਆਂ ਰੈਲੀਆਂ ਹੋਣੀਆਂ ਚਾਹੀਦੀਆਂ ਤਾਂ ਕਿ ਨੌਜਵਾਨਾਂ ਦੀ ਜ਼ਿੰਦਗੀ ਨੂੰ
बचाया जा सके। पर हुण उन्हां विच रोस ही पाया जा रहा है कि पुलिस प्रशासन ने मामला दर्ज किया है, जांच की गल भी कही है, पर वो कहंदे सानू विश्वास नहीं है कि यह जांच सिरे पहुंचेगी, क्योंकि कई मामले अजे आ चुके ने कि कार्रवाइयां कहंदा भरोसा ही पैंदा है पर हुंदा नहीं। हुण देखना दोस्तों यह है कि जेडे नौजवान रैलियां कर रहे ने यह कल्ले खन्ने की गल नहीं है, पूरे पंजाब दे विच हुण लोग जागरूक हो चुके ने। ते तुहानू पहला भी असीं कई खबर दिखा चुके हां जिथे ते सरपंचा दे वल्लों कमेटियां बनाईआं गईआं ने, होर जिहड़े लोग ने इकट्ठे होके नशा तस्करां दे खिलाफ मोर्चा खोलदे ने, पर नशा तस्करा दे वल्लों उन्हां दे उपर हुंदा हमला ते सरकार नहीं लै रही कोई एक्शन। तां असीं अपने चैनल दे माध्यम दे राही सरकारां प्रशासन खासकर पुलिस अधिकारी नूं इह बेनती करना चाहुंदे हां कि जिहड़े नौजवान इस तरह दी जागरूकता रैलियां कढ रहे ने इन्हां दा कोई सिक्योरिटी दा प्रबंध कीता जाए। जिवें कि तुहानूं दस्सणा चाहुंदा कि जिहड़ी कल रैली होई सी उत्थे पुलिस मुलाजम वी सी अतें नशा तस्करां दे हौसले इन्ने बुलंद कि पुलिस दे हुंदे ही ਉਹਨਾਂ ਨੂੰ ਡਰਾਉਣ ਧਮਕਾਉਣ ਲੱਗ ਗਏ, ਗਾਲਾਂ ਕੱਢੀਆਂ ਗਈਆਂ, ਧਮਕੀਆਂ ਦਿੱਤੀਆਂ ਗਈਆਂ, ਪਰ ਪੁਲਿਸ ਨੇ ਕਾਬੂ ਨਹੀਂ ਕੀਤਾ, ਉਹ ਉੱਥੋਂ ਆਰਾਮ ਨਾਲ ਹੋ ਗਏ ਫਰਾਰ। ਹਾਲਾਂਕਿ ਪੁਲਿਸ ਨੇ ਕਹਿ ਦਿੱਤਾ ਕਿ ਅਸੀਂ 5 ਦੇ ਖਿਲਾਫ ਪਰਚਾ ਦਰਜ ਕੀਤਾ ਹੈ, ਪਰ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਹਨਾਂ ਅਧਿਕਾਰੀਆਂ ਦੇ ਵੱਲੋਂ ਕਦੋਂ ਉਹ ਨੌਜਵਾਨਾਂ ਨੂੰ ਕਾਬੂ ਕੀਤਾ ਜਾਵੇਗਾ, ਕਿਉਂਕਿ ਅਜੇ ਨੌਜਵਾਨ ਨੂੰ ਕਾਬੂ ਕਰਨ ਦੇ ਨਾਲ ਜਿਹੜੇ ਹੋਰ ਅਜੇ ਹਮਲੇ ਕਰਦੇ ਹਨ ਉਹਨਾਂ ਨੂੰ ਮਿਲੇਗਾ ਬਹੁਤ ਵੱਡਾ ਸਬਕ, ਕਿਉਂਕਿ ਜਿਹੜੀਆਂ ਇਹ ਰੈਲੀਆਂ ਹੋ ਰਹੀਆਂ ਨੇ ਉਹ ਸਾਡੇ ਸਾਰੇ ਨੌਜਵਾਨ ਪੀੜ੍ਹੀ ਦੇ ਹੱਕ 'ਚ ਹੋ ਰਹੀਆਂ ਨੇ, ਲੋਕਾਂ ਨਸ਼ੇ ਤੋਂ ਦੂਰ ਕਰਨ ਦੀ ਹੋ ਰਹੀਆਂ ਨੇ। ਤੇ ਇਹ ਸਾਡੇ ਜਿਹੜੇ ਪੰਜਾਬ ਦੇ ਮਾਣਯੋਗ ਸੀਐਮ ਨੇ ਭਗਵੰਤ ਮਾਨ ਜੀ, ਉਹਨਾਂ ਨੇ ਵੀ ਕਿਹਾ ਕਿ ਅਸੀਂ ਨਸ਼ਾ ਖਤਮ ਕਰਾਂਗੇ। ਤਾਂ ਦੋਸਤੋ ਹੁਣ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਭਗਵੰਤ ਮਾਨ ਸਰਕਾਰ ਤੇ ਵਿਸ਼ਵਾਸ ਕਰ ਰਹੇ ਨੇ, ਪਰ ਲੋਕਾਂ ਨੂੰ ਨਹੀਂ ਮਿਲ ਰਿਹਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਮਰਥਨ। ਸੋ ਦੋਸਤੋ ਜੇਕਰ ਪੁਲਿਸ ਪ੍ਰਸ਼ਾਸਨ ਸਹੀ ਸਮੇਂ ਤੇ ਕਾਰਵਾਈ ਕਰੇਗਾ ਤਾਂ ਅਜੇ ਨੌਜਵਾਨ ਹੋਰ ਅੱਗੇ ਆਉਣਗੇ, ਜਿਹੜੇ ਕਿ ਆਪਣੇ ਨਾਲ ਦੇ ਯਾਰਾਂ ਮਿੱਤਰਾਂ ਨੂੰ ਜੋ ਨਸ਼ਾ ਕਰਦੇ ਆ ਉਹਨਾਂ ਨੂੰ ਸਮਝਾਉਣਗੇ, ਜਾਗਰੂਕ ਕਰਨਗੇ, ਤੇ ਅਜਿਹਾ ਹੋਣਾ ਜ਼ਰੂਰੀ ਵੀ ਹੈ। ਦੋਸਤੋ ਇਹ ਸੀਗੀ ਹੁਣ ਤੱਕ ਦੀ ਅਪਡੇਟ, ਜੋ ਵੀ ਖਬਰ ਤੇ ਕਾਰਵਾਈ ਹੋਏਗੀ ਇਹਦੀ ਅਪਡੇਟ ਆਏਗੀ ਉਹ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਏਗਾ A1 ਪੰਜਾਬੀ ਟੀਵੀ ਤੇ, ਤੁਸੀਂ ਉੱਤਾ ਜੁੜੋ A1 ਪੰਜਾਬੀ ਟੀਵੀ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ ਤੁਹਾਡਾ ਸਾਰਿਆਂ ਦਾ। ਫ੍ਰੀ ਲੀਫ ਆਯੁਰਵੈਦਿਕ ਆਇਲ 125 ਬਿਮਾਰੀਆਂ ਦਾ ਸੰਪੂਰਨ ਇਲਾਜ, ਜਿਵੇਂ ਗਠੀਆ, ਸਰਵਾਈਕਲ, ਮਾਈਗ੍ਰੇਨ ਅਤੇ ਸਰੀਰ ਵਿੱਚ ਕਿਸੇ ਵੀ ਕਿਸਮ ਦੀ ਦਰਦ ਕਿਉਂ ਨਾ ਹੁੰਦੀ ਹੋਵੇ, ਇੱਥੋਂ ਤੱਕ ਕਿ ਬਲੌਕੇਜ ਦੇ ਨਾਲ ਬਣੀਆਂ ਕਈ ਬਿਮਾਰੀਆਂ ਦਾ ਇੱਕੋ ਇੱਕ ਇਲਾਜ ਹੈ ਫ੍ਰੀ ਰਿਲੀਫ ਆਯੁਰਵੈਦਿਕ ਆਇਲ, ਯਾਨੀ ਕਿ 125 ਬਿਮਾਰੀਆਂ ਦਾ ਸੰਪੂਰਨ ਇਲਾਜ। ਫ੍ਰੀ ਰਿਲੀਫ ਵਿਜ਼ੀਲੈਕਸ ਵੇਟ ਲੂਜ, ਮੋਟਾਪੇ ਤੋਂ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ, ਵਜ਼ਨ ਘਟਾਓ ਤੇ ਖੁਸ਼ ਹੋ ਜਾਓ। ਫ੍ਰੀ ਰਿਲੀਫ ਪਾਵਰ, ਮਰਦਾਨਾ ਕਮਜ਼ੋਰੀ ਨੂੰ ਖਤਮ ਕਰਦਾ ਹੈ ਅਤੇ ਨਰਕ ਭਰੀ ਜ਼ਿੰਦਗੀ ਵਿੱਚ ਲਿਆਉਂਦਾ ਹੈ ਰੌਣਕ। ਫ੍ਰੀ ਰਿਲੀਫ ਪਾਵਰ, ਕਬਜ਼ ਤੋਂ ਪਰੇਸ਼ਾਨ ਹੋਣ ਦੀ ਹੁਣ ਜ਼ਰੂਰਤ ਨਹੀਂ ਹੈ, ਕਬਜ਼ ਤੋਂ ਛੁਟਕਾਰਾ ਪਾਉਣ ਲਈ ਆ ਗਿਆ ਕਬਜ਼ ਹਰ ਚੂਰਨ। ਕਬਜ਼ ਹਰ ਚੂਰਨ ਨੂੰ ਅਪਣਾਓ ਅਤੇ ਕਬਜ਼ ਤੋਂ ਛੁਟਕਾਰਾ ਪਾਓ। ਹੁਣ ਤੱਕ ਲੱਖਾਂ ਮਰੀਜ਼ ਲੈ ਚੁੱਕੇ ਨੇ ਫਾਇਦਾ। ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ 9478484087। ਨੰਬਰ ਇੱਕ ਵਾਰ ਫਿਰ ਤੁਸੀਂ ਨੋਟ ਕਰ ਸਕਦੇ ਹੋ 9478484087।